ले 12 बज गए ने, कदे रोटी बनाई हुई है, ऐ नी वे टाइम ते आके रोटी पानी चूस ले। ले आ गया कंजूस है रबी, कर दिए ना मैं गल, दे सारा दिन डफी है ने, ए शराब ने किन्ने घर जाते। ओ मैं तां कल्ली शराब ए पीना, इधर चाह बनाउण वाले ने सारा देश जाड़ता। बहुतियां गल्लां ना मार, जा पानी दा लिया नाले गिलास लिया। वे की मिलदा तैनूं सारा दिन पी के, किन्नी हानिकारक है। ओए तू चल चल तड़की तड़की चढ़ जानी आ, तू चल पानी दा गिलास लिया जा। वे नीरी पी जांदा है पानी भी पा ले इस च। ओए नग पानी दा जट दे मुंह च आ जांदा है। देखी सड़ी बड़ी चाह, तड़की तड़की चाह है, ਬੜਾ ਮਿੱਠਾ ਜਿਹਾ ਕਿਵੇਂ ਬੋਲ ਰਹੀ ਹੈ, ਗੱਲ ਹੈ ਕੋਈ। ਮੈਂ ਕਹਿੰਦੀ ਸੀ ਵੀ ਸਾਨੂੰ ਪੇਕੀ ਹੀ ਛੱਡਿਓ। ਮਾਰੂ ਮੇਰੇ ਸਾਈ ਦੇ ਥੋੜੇ ਤੇ ਪੇਕੀ ਛੱਡਿਆ, ਤੂੰ ਐਂ ਤਾਂ ਪੁੱਛਣਾ ਵੀ ਕੰਮ ਕਾਰ ਕਿਵੇਂ ਆ, ਭੈਣ ਜੋ ਕੰਮ ਸੀਜ਼ਨ ਚੱਲ ਰਿਹਾ ਸਾਰਾ ਕੰਮ ਪਿਆ ਕਰਨ ਵਾਲਾ। ਜਵਾਬ ਜਿੱਦ ਕਰ ਰਹੇ ਸੀ ਨਾ, ਹਜੇ ਨਹੀਂ ਪੇਕੇ ਪੁੱਕੇ ਆ ਤਾਂ ਭੈਣ ਕੋਦੀ ਨੇ ਸਾਰਾ ਮੂਡ ਖਰਾਬ ਕਰਦਾ। ਚੱਲ ਗੱਲ ਆਪਦਾ ਕੰਮ ਜਾ ਕੇ, ਤੁਹਾਡੇ ਕੰਮ ਕਾਰ ਇੱਥੇ ਮੁੱਕਣੇ ਨਹੀਂ। ਮੈਨੂੰ ਪਤਾ ਹੈ ਤੇ ਹੱਸ ਕੇ ਨਹੀਂ ਗਿਆ, ਪਤਾ ਨਹੀਂ ਕਿੱਥੇ ਕਰਮਾਂ 'ਚ ਪੈ ਗਿਆ ਮੇਰੇ। ਸੱਚੀ ਕਿ ਮੈਂ ਅੱਜ ਮੂਡ ਜਿਹਾ ਖਰਾਬ ਕਰਕੇ ਕਾਹਦਾ ਰੌਲਾ ਪਾ ਰੱਖਿਆ ਜੀ। ਨਿੰਮੇ ਤੂੰ ਬਹਿ ਜਾ, ਦੱਸਦੀ ਆ ਤੈਨੂੰ। ਤੜਕੀ ਖਾਸਾ ਰੌਲਾ ਜਿਹਾ ਪਾ ਰੱਖਿਆ ਜੁਨੇ ਚ, ਮੇਰੇ ਚਾਚਾ ਬੋਲਣ ਲੱਗ ਰਿਹਾ ਜੀ ਮੇਰੇ। ਕੀ ਦੱਸਾਂ, ਇੰਨੇ ਟਾਈਮ ਹੋ ਗਏ ਸਾਨੂੰ ਪੇਕੇ ਜਾਈ ਨੂੰ। ਅੱਛਾ, ਤੇ ਤੇਰਾ ਚਾਚਾ ਸਵੇਰੇ ਸਵੇਰੇ ਲੜਦਾ ਏ, ਕਹਿੰਦਾ ਕੰਮਦਾਰੀ ਬਹੁਤ ਨੇ। ਕੰਮ ਦਾ ਕਿਹੜੇ ਜਾਤੀ, ਕੰਮ ਦਾ ਮੈਂ ਕਰਦਾ ਏ, ਖੇਤ ਤਾਂ ਉਹ ਜਾ ਕੇ ਸਾਨੂੰ ਕੰਮ ਨੂੰ ਤੰਗ ਕਰਦਾ ਏ, ਨਾ ਮੈਨੂੰ ਕੰਮ ਕਰਨ ਦੇਵੇ, ਕਦੇ ਕਹਿੰਦਾ ਪਾਣੀ ਲਿਆ, ਕਦੇ ਕਹਿੰਦਾ ਮੈਨੂੰ ਦਾਰੂ ਗਿਆ, ਕਿਤੇ ਰੱਜ ਕੇ ਪੈ ਜਾਂਦਾ ਉੱਥੇ। देख ले निम्मे, जे मानदा तेरा चाचा मना ले। चल जाती, मैं देख ला, मैं मनाऊंगा उन्हें, मैं पूछूंगा फिर। चंगा, हां हुण मैं खेत जाना मड़ा जा। बहुत गहरे खाल च जीरियां दा सोच ना, की घड़ी दा कोई पता नहीं लगदा कदों आ जाए। आपां तैयार करके रखी है उहदा कम्म, चल मिट्टी मुट्टी ला के पता मार दी जमा। ਚਾਰ ਦਿਨਾਂ ਨੂੰ ਜੀਜੀ ਦਾ ਸੀਜ਼ਨ ਆ ਗਿਆ ਨਾਲੇ ਜੀਜੀ। ਕੜਤਾ ਖਾਲ ਨਿੰਮੇ? ਹਾਂ ਜੀ, ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ, ਕੜਤਾ ਖਾਲ? ਹਾਂ ਜੀ, ਕੜਤਾ ਯਾਰ ਰਹਿ ਗਿਆ ਬਸ, ਥੋੜ੍ਹਾ ਜਿਹਾ ਕੱਢੀ ਜਾਂਦਾ। ਕੜਦੇ ਕੜਦੇ ਠੀਕ ਹੈ ਚਾਚਾ, ਕਿਵੇਂ ਦੇਖੀ ਕਿਹੜੇ ਜੇ ਖਾਣੇ ਹੁੰਦੇ ਨਹੀਂ। ਲੱਡ ਕੇ ਉਰੇ ਆ ਜੀ ਮੇਰੇ ਕੋਲੇ। ਅੱਛਾ ਆ ਗਿਆ, ਆ ਗਿਆ ਚਾਚਾ, ਕੋਈ ਨਾ, ਇਹ ਚੱਲ ਐਂ ਕਰ ਨਿੰਮੇ। ਹਾਂ ਚਾਚਾ, ਪਾਣੀ ਦਾ ਤਾਂ ਕਰ ਪ੍ਰਬੰਧ ਕੋਈ। ਪਾਣੀ ਮੋਟਰ ਚਲਾਈ ਦੀ ਮੈਂ ਦੇਖਦਾ, ਭਰਲੇ ਨੇ ਫਿਰ ਭਰ ਲਿਆ ਜਾਂ ਤੂੰ ਪਾਣੀ ਲਿਆ ਯਾਰ ਭਰ ਕੇ। ਅੱਛਾ, ਮੇਰੀ ਚਾਚੀ ਨੇ ਰੌਲਾ ਪਾ ਰੱਖਿਆ ਸੀ, ਕਹਿੰਦੀ ਪੇਕੇ ਜਾਣ ਨੂੰ ਕਹਿੰਦੀ ਜੀ। ਉਹਨਾਂ ਦਾ ਤਾਂ ਰੋਜ਼ ਹੀ ਰੌਲਾ ਪਾਇਆ ਰਹਿੰਦਾ, ਤੂੰ ਤਾਂ ਇੱਥੇ ਬਹਿ ਗਿਆ, ਕਿਹੜਾ ਲਿਆਏਗਾ ਪਾਣੀ, ਤੂੰ ਹਟ ਜਾ। ਦੇ ਲਿਆ ਦੇਣਾ ਤੈਨੂੰ, ਲਿਆ ਦੇਣਾ, ਤੂੰ ਆਈ ਖਿੱਚ ਜਾ, ਕਿੱਡੀ ਗੱਲ ਹੈ। ਆਹ ਦੇਖੀ ਦੇਖੀ, ਕਹਿੰਦੀ ਜਵਾਕ ਜਿੱਦ ਕਰਨੇ ਤੂੰ ਲੈ ਜਾਂਦਾ ਉੱਥੇ ਪਿੰਡ ਮਿਲਿਆ ਨਾਨਕੇ ਮਿਲਾ ਲੈਂਦਾ। ਕੰਮ ਦਾ ਤਾਂ ਸੀਜ਼ਨ ਦਾ ਤਾਂ ਹੁਣ ਟਾਈਮ ਆ ਯਾਰ, ਦੇਖ ਲੈ ਹੁਣ ਸਾਰਾ ਕੰਮ ਪਿਆ। ਤੂੰ ਚਾਚਾ ਸੋਚਣਾ ਕਰ ਕੰਮ ਕਾਰ ਦੀ, ਤੂੰ ਜਵਾਕਾਂ ਨੂੰ ਮਿਲਿਆ ਲਿਆ, ਕੰਮ ਕਾਰ ਸਾਰਾ ਮੈਂ ਆਪੇ ਸਾਂਭ ਲੂੰਗਾ। ਐਂ ਕਰੀ ਜਾਂਦੀਆਂ ਨੇ, ਮੈਂ ਨਹੀਂ ਹੁੰਦਾ ਹੈਗਾ ਸਿਰ ਤੇ। ਉਹ ਕੁਛ ਨਹੀਂ, ਤਾਂ ਬਹੁਤ ਚਿਰ ਹੋ ਗਿਆ ਚਾਚਾ ਉਹਨਾਂ ਨੂੰ ਗਿਆ ਨੂੰ। ਚੱਲ ਕੁਛ ਨਹੀਂ ਹੁੰਦਾ, ਤੂੰ ਸਾਂਭ ਲੇਗਾ ਫਿਰ। ਹਾਂ ਮੈਂ ਸਾਂਭ ਲੂੰ, ਜਦੋਂ ਪਸੂ ਸਾਰਾ ਮੈਂ ਤੁਹਾਨੂੰ ਲੋੜ ਨਹੀਂ ਗੀ, ਤਾਂ ਡੁੱਕ ਆਪੇ ਕਰ ਲੂੰਗਾ ਮੈਂ। ਜਦ ਜਾਵੇਂ ਆ ਸਹੁਰੇ ਜਾਵੇਂ ਆ ਤੂੰ, ਪੂਰੀ ਨਾਲ ਟੌਰ ਕੱਢ ਕੇ ਮੈਂ ਉਨਕਾ ਲਾ ਕੇ ਸਮਾਰ ਕੇ ਬੈਲਟ ਲਾ ਕੇ
ਹਰ ਸੌਰੇ ਜਾ ਕੇ ਟੌਰ ਕਰੀ ਪੂਰੀ ਅੱਛਾ ਕਾ ਮੁਰਗਾ ਮਰਗਾ ਚੰਗਾ ਮਗਾਈ ਘਰ ਦੀ ਦਾਰੂ ਬਾ ਪੈਣ ਚੋ ਤਾਂ ਨੰਗ ਨੇ ਉਹ ਕਿਹੜਾ ਮੁਰਗਾ ਖੋਣਗੇ ਯਾਰ ਉਹ ਮਾਰੀ ਪੂਰਾ ਕਦੇ ਪਰਾਉਣਾ ਮੈਂ ਅੱਛਾ ਆ ਪਿੱਛੇ ਦੀ ਸੋਚਣਾ ਕਰੀ ਵੀ ਪਿੰਡ ਦਾ ਕੀ ਹੋਊਗਾ ਮੈਂ ਆਪੇ ਸਾਮੂ ਫਿਰ ਮੈਂ ਤਾਂ ਦੋ ਤਿੰਨ ਦਿਨ ਨਹੀਂ ਆਉਂਦਾ ਹੈਗਾ ਜੇ ਵਗ ਗਿਆ ਤਿੰਨ ਚਾਰ ਦਿਨ ਆਰਾਮ ਨਾਲ ਲਾ ਕੇ ਆਈ ਚੰਗਾ ਪੀ ਕੇ ਆਪਦਾ ਟੌਰ ਨਾਲ ਰੋਬ ਮਾਰੀ ਜਾ ਕੇ ਚੱਲ ਮੈਂ ਦੇਖਦਾ ਬਣਾਉਣਾ ਪ੍ਰੋਗਰਾਮ ਹਾਂ ਪਾਉਣੇ ਵਾਲੀ ਟੌਰ ਬਣਾਈ ਚੰਗਾ ਓਹੋ ਲੈ ਚੱਕ ਲੈ ਇਹ ਲੈ ਲੈ ਸਾਮ ਕੀ ਸਾਮ ਸਾਮ ਕੇ ਸਾਮ ਕੇ ਆ ਚੱਲੀਏ लाल सूट पाली नाले चाची नूं लिशका के देवांगे ना देखी सौरे जाना है चाची भी बना दा टावर चाचा जाऊ फट फट कर दा ट्रेंट ते ये चेक भाई पैंट तो हो गया साफ हुन टूर ते मार देने गा अज चाड़ांगे उह तां जाणगे चाचा चाची दा पिंड नूं फिर देखने भला कढ दे जटोल ਲੈ ਹੋ ਗਏ ਤਿਆਰ ਡੂਢ ਘੰਟਾ ਲਾਦਾ ਮੈਂ ਪੰਜ ਮਿੰਟ ਚ ਤਿਆਰ ਹੋ ਕੇ ਬਹਿ ਗਿਆ ਲੈ ਚਲੋ ਹੁਣ हो गए तैयार हाँ चलो फिर चलिए आज चक झोला ਮਾਤਾ ਕਪੜਾ ਹਾਂਜੀ ਚਾਚਾ ਜੀ ਮਾਤਾ ਰਿਸ਼ਕਾ ਪਾਈ ਤੁਹਾਡਾ ਟ੍ਰੈਕ ਹਾਂ ਵੈਰੀ ਗੁੱਡ ਆ ਵਧੀਆ ਕਰਿਆ ਤੇ ਵਧੀਆ ਕਰਿਆ ਦੇਖ ਠੀਕ ਹੈ ਜੀ ਸਾਰਾ ਤੁਹਾਨੂੰ ਕਰ ਦਾਂ ਮਹਾ ਚਾਚਾ ਸੌਰੇ ਜਾਊਗਾ ਕੋਈ ਘਟ ਕੇ ਰਹਿ ਨਾ ਜਾਵੇ ਠੀਕ ਹੈ ਟਕਿਆਈ ਨਾਲ ਆ ਜਿਓ ਸਾਮੀ ਡੰਗਰ ਬੱਚਾ ਹੁਣ ਮੈਨੂੰ ਤਾਂ ਲੱਗਣਗੇ ਤਿੰਨ ਚਾਰ ਦਿਨ ਸੋਚਣਾ ਕਰੋ ਟਕਿਆਈ ਨਾਲ ਐ ਨਾ ਠੀਕ ਹੈ ਚੰਗਾ ਹਾਂ ਪੂਰੀ ਟੌਰ ਜਮਾਣੀਆਂ ਸੌਰੇ ਜਾ ਕੇ ਹਾਂ ਮਸਾ ਜਮੀ ਨਾ ਤੂੰ ਫਿਕਰ ਕਰ ਠੀਕ ਹੈ ਚੰਗਾ ਚਾਚਾ ਲੈ ਚੱਲ ਚੱਲ ਬਹਿ ਜਾ ਹੁਣ ਕੀ ਦੇਖਦੀ ਆ खोल बार फिर चंगा चाचा जी खोल दा हाँ, खोल बार स्टार्ट कर ले बाजो
जा चलदे आ काली क्यों करदी आ तेल ता पा लिए आ गया मैं एक मिनट च इनी रस्ते नूं कादी काली हो रही है किड्डा दिन खड़िया वक चलांगे ਸਾਲੀ ਨਹੀਂ ਹੈਗੀ ਸਾਲੇ ਨੇ ਮਖੌਲ ਕਰਦੇ ਨੇ ਗੁੱਸਾ ਲੱਗ ਰਿਹਾ ਕਰ ਤੂੰ ਹੋਰ ਸੁਣਾ ਘਰੇ ਪਰਿਵਾਰ ਠੀਕ ਹੈ ਵਧੀਆ ਵਧੀਆ ਫਸਲ ਬਾੜੀ
ਬਦਲਵਾੜੀ ਬਾਪੂ ਜੀ ਹਜੇ ਤਿਆਰੀ ਆ ਬਸ ਹੁਣ ਕੰਪਿਊਟਰ ਗਾਹ ਚੱਲੀ ਜਾਂਦਾ ਨੀਡ ਲਾਉਣ ਦੀ ਤਿਆਰੀ ਆ ਬੰਦਾ ਬੰਦਾ ਰੱਖਿਆ ਕਰਨਾ ਐਤਕੀ ਬੰਦਾ ਹੈਗਾ ਨੌਕਰ ਹੈਗਾ ਆਪਣੇ ਕੋਲ ਫਿਰ ਥੱਲੇ ਨੂੰ ਤਾਂ ਔਖਾ ਹੋ ਜਾਂਦਾ ਹੋਰ ਨੌਕਰ ਰੱਖ ਗਿਆ ਮੈਂ ਚਲੋ ਪੌਲ ਬੁੱਧ ਕਿਹੜੀ ਬੀਜੀ ਆ ਫਿਰ ਇੱਕ ਤਾਂ ਊਸ਼ਾ ਬੀਜੀ ਇੱਕ ਮੁੱਛਲ ਬੀਜੀ ਚਲੋ ਦੋਏ ਵਰਾਈਟੀਆਂ ਲਾਵਾਂਗੇ ਵਧੀਆ ਵਧੀਆ ਹਾਂ ਉਹ ਪਾਣੀ ਪੂਣੀ ਲਿਆ ਦੋ ਰੇ ਖੜਾ ਡਰਨੇ ਜੋ ਹੋਰ ਬੁਰਾ ਬਦਲਿਆ ਆਹੋ ਆਹੋ ਠੀਕ ਹੈ ਵਧੀਆ ਚੱਲੀਏ ਖੇਤ ਬੁੱਧਾ ਹੋਰ ਫਿਰ ਦੁੱਧ ਵਾਧੂ ਹੀ ਜਾਂਦਾ ਦੁੱਧ ਵਾਧੂ ਹੀ ਆਪਣੇ ਦੋ ਮੱਝਾਂ ਸੂਈਆਂ ਹੋਈਆਂ ਨੇ ਤਾਜ਼ੀਆਂ ਇੱਕ ਵੇੜੀ ਲਿਆਂਦੀ ਮੇਰੀ ਕੁੱਕਣ ਅੱਛਾ ਅੱਛਾ ਹਾਂ ਵਧੀਆ ਚਾਹ ਬਣਾਈਏ ਫਿਰ ਚਾਹ ਦਾ ਕਿਹੜਾ ਟਾਈਮ ਆ ਪੁੱਤ ਹੁਣ ਤਾਂ ਪੁਰਾਣਾ ਆਇਆ ਸ਼ੁਰੂ ਕਰੋ ਤੁਸੀਂ ਸ਼ੁਰੂ ਦਾ ਆਪਣਾ ਪ੍ਰੋਗਰਾਮ ਚਲੋ ਪ੍ਰਾਣ ਸਾਹਿਬ ਖੇਤ ਚੱਲਦੇ ਫਿਰ ਆਪਾਂ ਖੇਤ ਹਾਂ ਹਾਂ ਖੇਤ ਪੈਨੇ ਆਪਾਂ ਜਾ ਕੇ ਅੱਛਾ ਚਲੋ ਫਿਰ ਜਾਇਓ ਪੁੱਤ ਮਾਰਾ ਠੀਕ ਹੈ ਜਾਇਓ ਫਿਰ ਮੈਂ ਖੇਤ ਹਾਂ ਜਾਇਓ ਜਾਇਓ ਚਲੋ ਹੋਰ ਪੁੱਤ ਫਿਰ ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਹੋਰ ਬਾਪੂ ਮਸਾਲੇ ਆ ਗਿਆ ਲੜ ਲੜ ਕੇ ਅੱਛਾ ਕਹਿਣਾ ਹੀ ਨਹੀਂ ਮੰਨਦਾ ਸੀ ਮੈਂ ਕਿਹਾ ਜਾਣਾ ਜਾਣਾ ਚੱਲ ਪੁੱਤ ਐਂ ਚੱਲ ਟਾਈਮ ਨਾਲ ਮਾਰ ਲਿਆ ਕਰੋ ਗੇੜਾ ਨੂੰ ਤਾਂ ਬਸਣਾ ਤੁਸੀਂ ਆਪਦੇ ਘਰੀ ਹੈ ਹਾਂਜੀ ਹਾਂਜੀ ਹਾਂ ਇਹ ਤਾਂ ਚੱਲਦੀ ਰਹਿੰਦੇ ਉਹਨੇ ਨਹੀਂ ਕਰਦੇ ਹੋਰ ਫਿਰ ਦਾਲ ਗੁਰੂ ਜਾਇ ਤਾਂ ਨਹੀਂ ਪਿੰਦਾ ਕੀ ਦੱਸਾਂ ਅੱਛਾ ਇਹਦਾ ਪੁੱਤ ਤੂੰ ਇਹ ਕੰਟਰੋਲ 'ਚ ਕਰੇਂਗੀ ਤੇਰੇ ਹਿਸਾਬ 'ਤੇ ਆਊਗਾ ਇਹ ਹੌਲੀ ਹੌਲੀ ਕਰਨੀ ਸੈਟ ਨੂੰ जंगाड़ करके चल फिर आज मोटर चलते बहने उ कपड़े खराब करते आज आज गुस्सा क्यों कर आज थोन पता नहीं है क्या? आज बैठो पींदा है ਅੜ ਜਾ ਜੇ ਲਾ ਲਾ ਤੂੰ ਲਾ ਲਾ ਛੋਟਾ ਜਿਹਾ ਲਾਈ ਤੂੰ ਕਿਉਂ ਪਰੌਣੇ ਆ ਕਿਵੇਂ ਦਾਰੂ ਆਹ ਵਧੀਆ ਹੁਣ ਵਧੀਆ ਠੀਕ ਆ ਲੈ ਕੇ ਪੀ ਮੜਾ ਤੇਜ ਆ ਜਾ ਦੇ ਓ ਕੋਈ ਨਹੀਂ ਲਾ ਛੋਟ ਤੂੰ ਲਾ ਲੈ ਲੈ ਤੂੰ ਲਾ ਬੇ ਬੜੇ ਹੋਰ ਸੁਣਾ ਫਿਰ ਫਸਲਵਾੜੀ ਵਧੀਆ ਆਪਣੇ ਦੱਸੋ ਕਿਵੇਂ ਚੱਲਦਾ ਕੰਮ ਠੀਕ ਆ ਵਧੀਆ ਹੈ ਨਾ ਆ ਨਰਮਾ ਬੀਜਿਆ ਹੋਈ ਹਾਂ ਪਰੌਣੇ ਨਰਮਾ ਬੀਜਿਆ
ਏ ਕਿਹੜਾ ਨਰਮਾ ਛੋਟਾ ਛੋਟਾ ਜਿਆਦਾ ਨਰਮਾ ਸਾਡੇ ਕਣੀ ਦਾ ਇਹੀ ਜੇ ਹੁੰਦਾ ਨਰਮਾ ਕਿਹੜਾ ਨਰਮਾ ਸਤਿ ਸ੍ਰੀ ਅਕਾਲ ਹੋਰ ਠੀਕ ਹੈ ਹਾਂ ਠੀਕ ਠਾਕ ਜੀ ਆਪਣੇ ਸੋ ਮੈਂ ਵਧੀਆ ਠੀਕ ਹੈ ਠੀਕ ਹੈ ਨਰਮੇ ਦੀ ਗੱਲ ਮੈਂ ਦੱਸਦਾ ਕੇਰਾਂ ਦੀ ਤੁਹਾਨੂੰ ਹਾਂਜੀ ਭਾਈ ਮੇਰਾ ਬਾਪੂ ਲਿਆ ਲੁਧਿਆਣੇ ਯੂਨੀਵਰਸਿਟੀ ਤੋਂ ਨਰਮੇ ਦਾ ਬੀ ਅੱਛਾ ਜੀ ਭਾਈ ਬੀਜਤਾ ਸੀ ਨਰਮਾ ਅੱਛਾ ਜੀ ਭਾਈ ਨਰਮਾ ਹੋਇਆ ਡਾਡਾ ਨਰਮਾ ਹੋਇਆ ਬਾਈ ਇੰਨਾ ਕਿੰਨਾ ਕੁ ਵੱਡਾ ਹੋ ਗਿਆ ਸੀਗਾ ਇੰਨਾ ਵੱਡਾ ਹੋ ਗਿਆ ਸੀ ਕਿ ਬੋਤੀ ਖੜੀ ਨਹੀਂ ਬਚਣੀ ਜਿਹਦੀ ਨਰਮੇ ਦੇ ਕਮਾਲ ਦੀ ਗੱਲ ਹੈ ਐਡਾ ਨਰਮਾ ਫਿਰ ਚੁੱਕਦੇ ਕਿਵੇਂ ਜੀ ਇਹਨੂੰ ਚੁੱਕਦੇ ਤੇ ਇਹਨੂੰ ਪੌੜੀਆਂ ਲਾ ਲਾ ਕੇ ਅੱਛਾ ਜੀ ਹਾਂ ਉਹਦੇ ਟਿੰਡੇ ਘੜੇ ਘੜੇ ਟਿੰਡੇ ਆ ਐਡਾ ਐਡਾ ਟਿੰਡੇ ਕਿਉਂ ਪਰਾਉਣਾ ਜੀ ਗੱਪ ਮਾਰ ਦਿਓ ਐਡੇ ਐਡੇ ਵੀ ਟਿੰਡੇ ਹੁੰਦੇ ਨੇ ਮੇਰੇ ਸਰ ਦਾ ਕੱਟ ਦੀ ਗੱਲ ਵਿੱਚ ਸਾਰੇ ਹੀ ਨਸ਼ਾ ਤਾਂ ਹੁਣ ਨਹੀਂ ਮੈਂ ਸੁਣਾਉਂਦਾ ਹੈਗਾ ਇਸ ਥਲਿਆਂ ਨੂੰ ਅਕਲੀ ਨਹੀਂ ਚੱਲ ਗੁੱਸਾ ਨਾ ਕਰੋ ਪੈਗ ਲਾਓ ਆ ਪੈਗ ਇਸ ਥਲੇ ਵਿੱਚ ਇਹ ਗੱਲ ਕੱਟ ਦੇਣਗੇ ਐਡਾ ਤਾਂ ਨਹੀਂ ਪਰਾਉਣਾ ਟਿੰਡੇ ਹੁੰਦੇ ਚੱਲ ਚੰਗਾ ਚੱਲ ਲਾਓ ਪੈਗ ਆਪਾਂ ਘਰੇ ਚੱਲਦੇ ਆ ਫਿਰ ਲੇਟ ਹੋਈ ਜਾਂਦੇ ਆ ਚੱਲ ਹੁਣੇ ਯਾਰ ਟਿੰਡੇ ਐਡੇ ਐਡੇ ਚੱਲ ਹੁਣੇ ਗੱਲ ਲੰਨੇ ਆ ਲੂਗਾ ਪਰਾਉਣਾ ਚੱਲ ਮੰਨ ਲੰਨੇ ਆ ਪਰਾਉਣੇ ਦੀ ਤੂੰ ਤਾਂ ਉਹੀ ਆਫ ਕਰ ਲੈ ਲੈ ਪੈਗ ਲਾਓ ਛੋਟੇ ਭਾਈ ਲੈ ਇਹਨਾਂ ਨੂੰ ਸਮਝਾ ਯਾਰ ਤੂੰ ਕੀ ਕਹਾਂ ਤੈਨੂੰ ਮੈਂ ਇਹਨਾਂ ਨੂੰ ਪਤਾ ਹੀ ਨਹੀਂ ਬਾਹਰ ਅੰਦਰ ਕਦੇ ਗਈ ਹੀ ਨਹੀਂ ਹੈਗੇ ਆ ਨਰਮੇ ਚ ਫਿਰੀ ਜਾਂਦੇ ਨੇ ਉਰੇ ਤੈਨੂੰ ਕੀ ਪਤਾ ਹੈ ਵੀ ਪ੍ਰਾਹੁਣਾ ਸੱਚੀ ਕਹਿੰਦਾ ਹੈ ਕਿੱਥੇ ਘਰੋਂ ਬਾਹਰ ਨਿਕਲ ਨੇ ਇਹਨਾਂ ਨੂੰ ਹੀ ਪਤਾ ਤਾਂ ਫਿਰ ਲੈ ਬਾਈ ਤੂੰ ਲਾ ਪੈ ਗਾ ਸੀ ਜਾਣਦੇ ਹੀ ਕੀ ਹੋ ਹਜੇ ਮੇਰੇ ਬਾਰੇ ਕੋਈ ਗੱਲ ਨਹੀਂ ਪ੍ਰਾਹੁਣੇ ਗਲਤੀ ਹੋ ਗਈ ਗਲਤੀ ਮੰਨ ਲੈਂਦੇ ਆ ਕੀ ਹੋ ਗਈ ਪੈਰੀ ਹੱਥ ਲਾਈਏ ਹੁਣ ਚਲੋ ਘਰੇ ਚੱਲਦੇ ਆ ਚਲੋ ਪੈਗ ਲਾਓ ਘਰੇ ਚੱਲਦੇ ਆ ਫਿਰ ਆਪਾਂ ਹੋਰ ਪਾ ਇੱਕ ਪੈਗ ਇਹ ਜਾਣ ਜੋਗਾ ਕਰਤਾ ਲੋ ਲਾ ਲੋ ਕੋਈ ਨਾ ਉਹਨੇ ਮੀਟ ਮੁੜ ਲਿਆ ਹੀ ਨਹੀਂ ਗਏ ਓਏ ਮੀਟ ਨਾ ਕਿਤੇ ਪਾ ਪੈਗ ਓਏ ਉਹ ਮੀਟ ਵੀ ਲਿਆ ਮੰਗੇ ਭਾਲਦਾ ਇੱਥੇ ਤੂੰ ਪ੍ਰਾਹੁਣਾ ਹੈ ਵੀ ਕਰੇ ਲੈ ਪ੍ਰਾਹੁਣਾ ਲਾ ਕੇ ਇੱਕ ਫਿਰ ਚੱਲਾਂ ਕਰਾਂ ਨੂੰ ਹਾਂ ਲੈ ਪਾ ਪੈਗ ਪਾ ਯਾਰ ਤੂੰ ਲਾ ਪਹਿਲਾਂ ਤੂੰ ਲਾ ਉਹ ਹੈ ਮੇਰਾ ਸਾਲਾ ਅਸਲੀ ਦਾ ਇਹਦਾ ਮੇਰੇ ਸਾਰੇ ਲੰਡੂ ਨੇ ਦੇਖ ਕੇ ਪੀ ਪ੍ਰਾਹੁਣਿਆ ਤੇਜ਼ ਬਹੁਤ ਆ ਦਾਰੂ ਕੋਈ ਨਹੀਂ ਕੋਈ ਨਹੀਂ ਕੋਈ ਨਾ ਲਾਓ ਚੱਲ ਪੈਗ ਬਣਾ ਪੈਗ ਮੇਰੇ ਵਾਸਤੇ ਦੇਖ ਕੇ ਬਣਾਈ ਬਾਈ ਪਰੌਣੇ ਦਾ ਕੋਈ ਨਹੀਂ ਪਾ ਦੇ ਤੂੰ ਫਿਰ ਕੀ ਹੋ ਗਿਆ ਫੈਟ ਹੋ ਜੂ ਜਾਦੇ ਪਾ ਦੇ ਪਾ ਦੇ ਰੋਜ਼ ਨਹੀਂ ਆਉਂਦਾ ਪਰੌਣਾ ਇਹ ਫੈਟ ਹੋ ਗਿਆ ਲਿਆਣਾ ਔਖਾ ਹੋ ਜੂ ਨਾ ਬਸ ਅਸੀਂ ਨਹੀਂ ਲਾਉਂਦੇ ਹੈਗੇ ਅਸੀਂ ਨਾ ਨਾ ਬਸ ਚਲੋ ਆ ਫਿਰ ਕਰਾਂ ਪਰੌਣੇ ਚਲੋ ਫਿਰ ਚੱਲੀਏ ਚਲੋ ਪਰੌਣਿਆ ਆ ਤਾਂ ਚੱਕ ਲੋ ਨਾਲੇ ਇੱਧਰ ਕਿੱਧਰ ਪਰੌਣੇ ਇੱਧਰ ਕਰ ਓਏ ਮੈਂ ਕੀ ਸਰਾਬੀ ਹੋਇਆ ਸ਼ਰਾਬੀ ਹੋਇਆ ਤਾਂ ਉਧਰ ਕਿੱਥੇ ਘਰ ਹੈ ਤੜਕੇ ਦਾ ਪੀਂਦਾ ਆ ਰਿਹਾ ਮੈਂ ਚਲ ਆ ਜੂ ਆ ਜੂ ਯਾਰ ਕੋਈ ਨਾ ਚਲੋ ਮੈਂ ਕੀ ਮੇਰੇ ਸੋ ਮੈਂ ਕੀ ਸ਼ਰਾਬੀ ਆ ਚੱਲ ਚੱਲ ਮੈਂ ਬਥੇਰੀ ਪੀਤੀ ਕਿ ਮੇਰੇ ਸੋ ਮੈਂ ਕੀ ਸ਼ਰਾਬੀ ਆ ਦੇਖ ਥੋੜੀ ਪੀ ਲਿਆ ਕਰ ਐ ਮੇਰੇ ਸੋ ਮੈਂ ਕੀ ਮੈਂ ਕੀ ਜੱਟ ਦੇ ਘਰੇ ਇੱਕ ਪੈਣ ਖੜੀ ਐ ਦੇਖ ਲਾ ਬਾਪੂ ਮੈਨੂੰ ਮੇਰੇ ਸਰ ਮੈਂ ਸ਼ਰਾਬੀ ਆਇਆ ਫਿਰ ਲੈ ਜਾਓਗੇ ਐ ਨੀ ਜਾਂਦਾ ਜੱਟ ਐ ਨੀ ਜਾਂਦਾ ਕਿ ਲੈ ਜਾਓਗੇ ਮੇਰਾ ਕੁੜਤਾ ਪਜਾਮਾ ਲਿਆ ਦੇ ਚਿੱਟਾ ਸੁਣਦੀ ਨੀ ਉਹ ਕਿੱਧਰ ਵਰਗੀ ਉਹ ਲਿਆ ਦੇ ਕੁੜਤਾ ਪਜਾਮਾ ਮੇਰਾ ਬੜਾ ਦੁਖੀ ਕੀਤਾ ਪਰਾਉਣੇ ਜੇ ਨੇ ਕਿਹੜਾ ਉਹ
कपड़े कुत्ता हाँ ये तो ये पठानी कुर्ता पजामा कहने बापू ये पठानी है यार देखो ये चल कोई ना पुत इन्हों पता नहीं गया गुस्सा ना कर अगर साली अज तो बड़ी चहेड़ हुई यार तुझी पहला नहीं कभी हुई जिंदगी च गलत मेरा सला चेड़ कर गया मेरे नै भी ऐ कर इन्हों पता लगन तो पहला पहला निकल ला मित्रा पै ला पीड़ी गली मेरे सले की मूह तो बनया जी दसू ही पर लंघ ला चाचे भी बहुत दिन हो गए गए नू चार दिन कह के गया हल तक नहीं आया उठी जी ला लिया उन्हें तो देखने अपना चाचा का लै पठानी कुर्ता पजामा आ जा तेनू अंदर दसूंगा रौला ना पा आ जा चल मेरा सारा दे गया कपड़े पे चाची दे विच मेरे अच्छा चाके कमीज मेरा दे गया कुर्ता सलवार मेरा सारा आपकी भेन की दे गया निर्णय काल जी भजया उठ के लै कर मेनू दे मेरे कपड़े कुपड़े मैं बदला फिर चलवा लिया कपड़े मेरा रलदा ठीक है
ਐ ਕਰੀ ਛੁੱਟਨੇ ਹਾਂਜੀ ਆ ਧੁੱਪ ਜੀ ਨਿਕਲੀ ਤੋ ਫਿਰ ਰੌਂਡ ਅਪ ਮਾਰਦੀ ਠੀਕ ਆ ਬਸ ਕੱਪੜ ਜਾ ਮਰ ਜੂਗਾ ਯਾਰ ਕੜਿਆ ਦਾ ਕਿੱਥੇ ਜਾਊਗਾ ਉਹ ਮਰ ਜੂਗਾ ਫਿਰ ਕੜਨ ਦੇ ਵੀ ਲੋਟ ਆ ਜੂਗਾ ਠੀਕ ਹੈ ਉਹ ਦੂਗੀ ਰੌਂਡ ਅਪ ਮੜਾ ਰੇ ਪਾ ਲਈ ਯੂਰੀਆ ਕੋਈ ਨਹੀਂ ਪਾ ਲੂਗਾ ਹਾਂ ਹੋਰ ਫਿਰ ਬੜੀ ਤੂੰ ਕੀ ਬਣਾਏਗਾ ਅੱਜ ਅੱਜ ਦੇਖਦੇ ਹਾਂ ਦਵਾਈ ਕਰ ਦਾਂਗੇ ਮੱਕੀ ਬੀਜਾਂਗੇ ਬਾਏ ਕਰ ਲਈ ਹੋਰ ਅੱਛਾ ਕਿਵੇਂ ਹੈ ਠੀਕ ਆ ਵਧੀਆ ਤੂੰ ਸੁਣਾ ਉੱਠ ਕੇ ਜਵਾਹ ਜੇ ਜਵਾਹ ਆ ਤਾਂ ਉੱਠ ਰਿਹਾ ਉਹ ਤੈਨੂੰ ਪਤਾ ਲੇਟ ਹੀ ਉੱਠਦਾ ਹੈ ਇਹ ਪਰੌਣਾ ਆਉਣਾ ਇਧਰੋਂ ਲੰਘਿਆ ਯਾਰ ਤੜਕੀ ਨੂੰ ਖੇਤ ਗਣੀ ਨੂੰ ਉਹਦਾ ਮੈਂ ਦੇਖਿਆ ਬਾਣੀ ਬਾਣ ਪੱਜੇ ਅੰਦਰ ਹੀ ਬਾਣੀ ਬਾਣ ਹਾਂ ਕਿੱਧਰ ਇੱਧਰ ਵਾਲੇ ਪਿੰਡ ਗਣੀ ਵੀ ਗੌਰ ਕਰੋ ਨਾ ਇਹ ਪਿੰਡ ਦੇ ਵੱਗ ਗਿਆ ਉਹ ਤਾਂ ਫਿਰ ਪਿੰਡ ਵੱਗ ਗਿਆ ਯਾਰ ਉਹਦਾ ਬਾਪੂ ਸਨੇਹੀ ਉੱਠ ਰਿਹਾ ਦੀਗਾ ਹੋਰ ਮੈਨੂੰ ਤਾਂ ਦਿਮਾਗ ਲਾ ਕੇ ਤੇ ਖੇਤ ਗੂਗ ਨਹੀਂ ਜਾਂਦਾ ਹੋਣਾ ਯਾਰ ਆਤ ਤੂੰ 2 ਵਜੇ ਵਜੇ ਦੇ ਜਾਲਾ ਖੇਤ ਗਣੀ ਗੇੜਾ ਮਾਰਨ ਵਗ ਜਾਂਦਾ ਪਤੀ ਨਹੀਂ ਲੱਗਿਆ ਬਾਪੂ ਨਾ ਦੱਸ ਕੇ ਗਿਆ ਕਿਸੇ ਨੂੰ ਜਵਾਖਾਂ ਨੂੰ ਵੀ ਛੱਡ ਗਿਆ ਯਾਰ ਉਹ ਤਾਂ ਹਾਂ ਹੁਣ ਕਿਵੇਂ ਕਰਨਾ ਹੈ ਹੁਣ ਕਿਵੇਂ ਕਰਨਾ ਫਿਰ ਮੈਂ ਛੱਡ ਕੇ ਆਉਣਾ ਜਵਾਖਾਂ ਨੂੰ ਤਾਂ ਕੱਢੇ ਵੀ ਦੌਣੀ ਪੈਣਗੇ ਟਰੈਕਟਰ ਵੀ ਦੌਰੀ ਛੱਡ ਗਿਆ ਔਰ ਚੱਲ ਛੱਡਿਆ ਬਾਪੂ ਜੀ ਨਾਲ ਤੂੰ ਐ ਕਰੀ ਫਿਰ ਤੈਨੂੰ ਸਮਝਾ ਦੇ ਜਿਹੜਾ ਕੰਮ ਸਪਰੇ ਸ਼ੁਰੂ ਕਰਦੇ ਹੀ ਮੱਕੀ ਮੁੱਕੀ ਬੀਜ ਦਿਓ ਠੀਕ ਹੈ ਬਾਪੂ ਜੀ ਹੈ ਚੰਗਾ ਤੇ ਮੈਂ ਵੀ ਚੱਲਦਾ ਭਰਾ ਤੂੰ ਬਹਿ ਜਾ ਬਸ ਮੈਂ ਵੀ ਖੇਤ ਕੰਮ ਕਰ ਰਿਹਾ ਜੀ ਚੱਲ ਕਹਿੰਦੇ ਫਿਰ ਜਵਾਖਾਂ ਨੂੰ ਤਿਆਰ ਹੋ ਜਾਣਗੇ ਮੈਂ ਕਹਿੰਦਾ ਯਾਰ ਜੀ ਪਹਿਲਾਂ ਬਲਾ ਫਿਰ ਛੋਟੇ ਧੁੱਪ ਚੜੀ ਜਾਂਦੇ ਲਿਆ ਜਵਾਖਾਂ ਨੂੰ ਲੈ ਰਿਹਾ ਬਾਪੂ ਮੈਂ ਮੋੜਦਾ ਰੱਖ ਰਿਹਾ ਆ ਜੀ ਲੈ ਪਾਣੀ ਨੇ ਤੇਗ ਪਾ ਲੈ ਲੈ ਅਜਾ ਬਗੈਰ ਪਾਣੀ ਕੇ ਚੱਲਣੇ ਮੈਂ ਆ ਰਿਹਾ ਓ ਕੀ ਮਰਿਆ ਕੋਈ ਨਹੀਂ ਆਪਾਂ ਡੁੱਕਣ ਆਏਗਾ ਗਿੱਚਦੇ ਭਰਾ ਬਗੈਰ ਪਾਣੀ ਤੋਂ ਚੱਲਣਦੇ ਅੱਜ ਤਾਂ ਇਹ ਬਹੁਤ ਤੇਜ਼ ਬਹੁਤ ਹੈ ਪਹਿਲੇ ਤੋੜ ਦੀ ਬਣਾਈ ਹੋਈ ਹੈ ਮੇਰੀ ਇਹ ਲਾ ਲਾ ਤੂੰ ਵੀ ਲਾ ਲਾ ਮੈਂ ਲਾਉਣਾ ਬੇਗਾ ਇਹ ਮਰੇ ਸਾਡਾ ਉੱਥੇ ਦਾ ਸਵਾਦ ਹੀ ਨਹੀਂ ਆਇਆ ਪੀਣ ਦਾ ਤੇਜ਼ ਬਹੁਤ हजे लेट आऊंगे ਆ ਗਏ ਬਾਬੂ ਜੀ
ਉਹ ਜਵਾਖੋ ਜਾ ਤੁਸੀਂ ਖੇਡੋ ਯਾਰ ਜਾ ਕੇ ਅਸੀਂ ਗੱਲ ਕਰਦੇ ਹਾਂ ਚਲੋ ਖੇਡੋ ਪੁਰਾਣਾ ਤੂੰ ਜਵਾਖਾਂ ਨੂੰ ਤਾਂ ਲਿਆਉਂਦਾ ਯਾਰ ਇਹਨਾਂ ਨੂੰ ਵੀ ਉੱਤੀ ਛੱਡਿਆ ਯਾਰ ਕੋਈ ਮੈਨੂੰ ਜ਼ਰੂਰੀ ਕੰਮ ਯਾਦ ਆ ਗਿਆ ਜੀ ਬਾਹਰ ਜ਼ਰੂਰੀ ਪਤਾ ਤੈਨੂੰ ਕਿਹੜਾ ਜ਼ਰੂਰੀ ਕੰਮ ਸੀ ਤੈਨੂੰ ਪਤਾ ਹੀ ਆ ਹੁਣ ਤੂੰ ਮੈਨੂੰ ਕਿੱਥੋਂ ਕੀ ਕਹਾਂਗਾ ਯਾਰ गलती हो गई मैं हूं छे दिना जी मैं पीता ही नहीं लगी समझ आ गई अकल टकाने चल चंगा हूं माफ कर दे हूं नहीं मैं पींदा है दोबारे जे समझ जाएगा ता तेरे लिए बढ़िया है वो चंगा बाबा हूं नहीं पींदा हूं कहता दिता मैं हूं छड़ देना मैं नहीं पींदा हूं शराब ने किन्ने घर पट के ना पिया कर हो चल ठीक है फिर चंगा हूं मन भी आ हूं नहीं पींदा है चंगा सताल दोस्तों जिहड़ी हुणे तुसीं ने वीडियो देखी है उम्मीद करदे आं तुहानूं बहुत पसंद आई होगी इस वीडियो नूं लाइक कमेंट करके जरूर दस्सो ये वीडियो तुहानूं किद्दां दी लगी धन्नवाद।